मैनू बहुत ब्लैकमेल कर दी है। देखो जी तुहानू पता ही है, ठीक है जी, अपने मौज ऐप ते 1.6 मिलियन व्यूज हो चुके, फॉलोअर हो चुके ने। हाँ जी दोस्तों, सत श्री अकाल जी, मैं थोड़ा अपना शिंदा दीवाल मैं इन्हां दी वाइफ गगन। तो हाँ जी दोस्तों, अज आप ब्लॉग बनाउन जा रहे हैं जी, तो जो कि काफ़ी दोस्त कह रहे थे कि तुसी ब्लॉग बनाउंदे, तो आप अज ब्लॉग बनाउन जा रहे हैं जी। तो ये ब्लॉग बहुत ही वधिया इंट्रस्टिंग ब्लॉग बनावांगे जी, तो सारा तुहानू अपने बारे भी दसांगे ते तुहाडे बारे भी पुछांगे जी। तो हाँ जी, हाँ जी दोस्तों, उम्मीद करते हैं कि सारे ठीक ही होवोंगे। हाँ जी दोस्तों, कई की फरमायश आ रही थी कि तुम ब्लॉग बनाओ तो अपनी जिंदगी बारे सारा कुछ दसो। हाँ जी, अज असी लाइव होकर सारा अपनी जिंदगी बारे सारा कुछ दसांगे जी। तो उम्मीद करते हैं तुम साढ़े नाल जुड़े रहोगे जी, तो इदा ही जुड़े रहो। तो हाँ जी, आ साडा जी भतीजा मेरा, ठीक है जी, हैलो कर दो। हैलो। तो ये तुम वह भीडियो शायद देखी होगी सारे ने, जोड़ा कहना भी अपना गैवी होए, आप एक अद्धा करोना का मरीज भाल के लुकाना दे अगले साल कढ़ देंगे पेपर च काम आऊ। हाँ जी, वह भीडियो यदी सी जी, तुम भावे चैक कर लो, देख लो, ठीक है जी। तो आई मम्मी है जी, है ये मतलब ब्लॉग बनाने, ब्लॉग ब्लॉज ब्लॉज नहीं ब्लॉग ब्लॉग। तो ये माता जी ने, ठीक है जी। तो इधर अपने आप सारा कुछ दिखावे, आप अंदरों ही दिखा दें, ठीक है। पहला आ जाओ जी, हाँ जी दोस्तों, ये अपना घर है जी, ठीक है जी, जो भी है जिदा का भी तुम दिखा रहे हैं। अपने स्टैंड स्टूड पे है जी, तो अपना सारा समान है जो भी मौज ऐप तो मिले हुआ है, आप कुछ नहीं आपका खरीदा, ठीक है जी। तो हाँ जी, तो आप तुहानू पता ही है, ठीक है जी, अपने मौज ऐप से 1.6 मिलियन व्यूज हो चुके, फॉलोअर हो चुके ने। तो इदा ही प्यार सपोर्ट देंदे रहो जी। तो इंस्टाग्राम पर भी सानू फॉलो करो जी, इंस्टाग्राम का साडा हैगा, लिंक भी दे देंगे जी, वह चैनल का इंस्टाग्राम का, वह नाम हैगा शिंदा 1642, ठीक है जी। तो यूट्यूब पर भी तुसी वधिया सपोर्ट कर ही रहे हो, तो इदा ही वधिया सपोर्ट करते रहो जी। तो मौज ऐप से तो तुम्हें पता ही सारे की सपोर्ट हैगी है जी, इदा ही वधिया वधिया वीडियोज़ तुहाडे लई परिवारक वीडियोज़ असी लैके आउंदे रहांगे। तो इदा ही सानू फॉलो करते रहो, ठीक है जी, तो सपोर्ट करते रहो जी। तो हाँ जी, तुसी भी बोलो कुछ। तो हाँ जी, आ गई नन्ने साडी, नन्ने एक नन्ने उरे आ, हैलो कर नन्ने। हैलो। हैलो, उच्ची बोल। हैलो। हाँ जी, किवें हो? सारे ठीक हो? किवें हो सारे ठीक हो? आए कदे किवें सारे ठीक हो? हाँ जी ठीक है। तो इन्हां दी भी, ये मेरी भतीजी है जी, यदि भी तुसी वीडियो देखी होगी थोड़े दिन पहले, जी कहते हैं मैं नहीं स्कूल जाता, मैं नहीं जाना, पहला गोले नू ही भेजो, एक नन्ने कह के दिखाओ डायलॉग, कि मैं नहीं जाता स्कूल। हाँ जी, ये साडे नन्ने आ जी। तो एक एक नू सद के लिया, लैके आ पति कमना, ये भाभी है जी, ये मेरी भाभी है जी। तो इन्हों भी एक दो वीडियो साढ़े नाल आई है जी, ए तो वैसे साढ़े सारे एक्टर ही है, कोई चक्कर नहीं। आ अपनी सारी लोकेशन है जिथे तुसी वीडियो देखते हो साड़ियाँ, इतने शूट होंदिया ने, ठीक है जी। तो आसी इतने लसन लाई हुई है, हाँ जी, इधर आ की है ए, लसन एंड गंढे। लग गई दसन। हां जी दोस्तों, चलो कोई गल नहीं।
ਅਤੇ ਇੱਥੇ ਅਸੀਂ ਧੂਈ ਪਾਉਂਦੇ ਹੁੰਦੇ ਹਾਂ ਜੀ, ਆਹ ਤੁਹਾਨੂੰ ਸਾਰਾ ਕੁਛ ਦਿਖਾਵਾਂਗੇ ਅੱਜ। ਇਹ ਇੱਥੇ ਅਸੀਂ ਧੂਈ ਪਾਉਂਦੇ ਹੁੰਦੇ, ਆਹ ਉਹ ਰਹੀ ਜਗ੍ਹਾ ਧੂਈ ਵਾਲੀ, ਹੁਣ ਵੀ ਬਸ ਅਸੀਂ ਪਾਉਣ ਹੀ ਲੱਗਦੇ ਹਾਂ 2-4 ਮਿੰਟ ਦਾ। ਅਤੇ ਹਾਂਜੀ, ਅਤੇ ਠੰਡ ਬਹੁਤ ਹੈ ਜੀ, ਤੁਹਾਨੂੰ ਵੀ ਪਤਾ ਹੀ, ਅਤੇ ਠੰਡ ਤੋਂ ਬਚ ਕੇ ਰਹੋ ਸਾਰੇ, ਆਪਣੇ ਬੱਚਿਆਂ ਨੂੰ ਵੀ ਬਚਾ ਕੇ ਰੱਖਿਓ ਜੀ। ਅਤੇ ਆਹ ਸੂਆ ਜੀ ਸਾਡਾ, ਜਿੱਥੇ ਅਸੀਂ ਵੀਡੀਓ ਸ਼ੂਟ ਕਰਦੇ ਹੁੰਦੇ ਹਾਂ, ਆਹ ਵੇਖੋ ਗਰਮੀ 'ਚ ਸੂਏ 'ਚ ਅਸੀਂ ਨਹਾਉਂਦੇ ਵੀ ਹੁੰਦੇ ਜੀ। ਹਾਂਜੀ, ਅਤੇ ਤੁਹਾਨੂੰ ਪਤਾ ਹੀ ਹੈ ਜੀ, ਇੱਥੇ ਇਹ ਸਾਰੀ ਸਾਡੀ ਲੋਕੇਸ਼ਨ ਉਹੀ ਹੈ ਸ਼ੂਟ ਵਾਲੀ। ਅਤੇ ਹਾਂਜੀ ਦੋਸਤੋ, ਆਪਣਾ ਕੀ ਕਹਿੰਦੇ ਸੀ, ਸਾਡਾ ਪਿੰਡ ਹੈਗਾ ਜੀ ਬਹਿਮਣ ਦਵਾਨਾ ਬਠਿੰਡੇ ਕੋਲ ਜੀ। ਅਤੇ ਆਪਣਾ ਹੋਰ ਵੀ ਤੁਸੀਂ ਵੀ ਆਪਣੇ ਬਾਰੇ ਕਮੈਂਟਾਂ ਜ਼ਰੂਰ ਦੱਸੋ ਵੀ ਸਾਡੇ ਨਾਲ ਕਿੱਥੋਂ ਕਿੱਥੋਂ ਦੇ, ਜੋ ਵੀ ਸਾਡੇ ਨਾਲ ਜੁੜੇ ਹੋਏ ਹੋ ਵੀਰ, ਕਿਹੜੀ ਕਿਹੜੀ ਜਗ੍ਹਾ ਤੋਂ ਜੁੜੇ ਹੋਏ ਹੋ, ਕਮੈਂਟਾਂ 'ਚ ਜ਼ਰੂਰ ਦੱਸਿਓ। ਅਤੇ ਸਾਡਾ ਬਲੌਗ ਕਿਵੇਂ ਲੱਗਿਆ ਇਹ ਵੀ ਜ਼ਰੂਰ ਦੱਸਿਓ ਜੀ, ਅਤੇ ਅਸੀਂ ਤੁਹਾਨੂੰ ਡੇਲੀ ਲਾਈਫ ਦੇ ਬਲੌਗ ਵੀ ਬਣਾਉਂਦੇ ਰਹਾਂਗੇ। ਅਤੇ ਅਨਨ ਨੇ ਨਾਲ ਗੱਲ ਕਰੋ ਜੀ, ਬੋਲ ਕੀ ਬੋਲੇ, ਹੈਲੋ ਹੈਲੋ। ਅਤੇ ਕਹਦੇ ਕੀ ਕਰਦੇ ਹੋ ਤੁਸੀਂ ਸਾਰੇ, ਕੀ ਕਰਦੇ ਹੋ ਤੁਸੀਂ ਸਾਰੇ, ਅਤੇ ਸਾਰੇ ਠੀਕ ਹੋ, ਸਾਰੇ ਠੀਕ ਆ, ਠੰਡ ਤੋਂ ਬਚੇ ਹੋਏ ਹੋ, ਠੰਡ ਤੋਂ ਬਚੇ ਹੋਏ ਆ, ਠੀਕ ਆ। ਮੈਂ ਉਮੀਦ ਕਰਦੀ ਆ ਕਿ ਤੁਸੀਂ ਸਾਰੇ ਠੰਡ ਤੋਂ ਬਚੇ ਹੋਵੋਗੇ, ਉਮੀਦ ਕਰਦੀ ਆ ਸਾਰੇ ਠੰਡ ਤੋਂ ਬਚੇ ਹੋਏ ਆ। ਹਾਂਜੀ ਠੀਕ ਹੈ ਜੀ। ਅਤੇ ਹਾਂਜੀ ਦੋਸਤੋ, ਅਤੇ ਤੁਸੀਂ ਆਪਣੇ ਬਾਰੇ ਜ਼ਰੂਰ ਦੱਸਿਓ ਜੀ, ਕਿੱਥੋਂ ਕਿੱਥੋਂ ਸਾਡੇ ਨਾਲ ਜੁੜੇ ਹੋਏ ਹੋ, ਆਪਣੀਆਂ ਪਿੰਡ ਜਾਂ ਸ਼ਹਿਰ ਦਾ ਨਾਮ ਜ਼ਰੂਰ ਦੱਸਿਓ ਜੀ। ਏਕਮ ਵੀ ਹੈ ਇੱਕ, ਆਹ ਬੈਠਾ ਜੀ ਏਕਮ, ਏਕਮ ਹੈਲੋ ਕਰੋ ਬੇਟਾ, ਏਕਮ ਹੈਲੋ ਕਰੋ ਪੁੱਤਾਂ, ਹਾਏ। ਅਤੇ ਇਹਨਾਂ ਨੂੰ ਏਕਮ ਤੁਹਾਨੂੰ ਦੇਖ ਰਹੇ ਆ ਸਾਰੇ, ਕਹੋ ਕਿਵੇਂ ਹੋ, ਹੈਲੋ ਕਹਦੇ ਪੁੱਤ, ਨੰਨੇ ਤਾਂ ਕਹਿ ਗਈ ਸੁਣਿਆ, ਆਹ ਲੈ ਕਹਿੰਦਾ ਜੀ ਉਹ ਤਾਂ ਕਮਲੀ ਆ ਨੰਨੇ ਜਿਹੜੀ ਹੈਲੋ ਕਹਿ ਗਈ। ਹਾਂਜੀ, ਅਤੇ ਅਸੀਂ ਹੁਣ ਧੂਈ ਪਾਉਣ ਲੱਗੇ ਹਾਂ ਜੀ ਬਾਹਰ 'ਚ। ਮੇਰੀ ਗੱਲ ਸੁਣੋ, ਧੂਣੀ ਪਾਉਣ ਨੂੰ ਲੱਕੜਾਂ ਤਾਂ ਹੈ ਨਹੀਂ, ਲੱਕੜਾਂ ਤਾਂ ਪਾੜ ਲਓ। ਓ ਯਾਰ ਹੁਣ ਮੈਂ ਲੱਕੜਾਂ ਹੀ ਪਾੜਨੀਆਂ ਪੈਣੀਆਂ, ਆਹ ਫੜੋ ਲੈ ਉਹ ਕੈਮਰਾ ਫੜੋ। ਕੁਹਾੜੀ ਕਿੱਥੇ ਆ, ਆਪਾਂ ਹੁਣ ਦੋਸਤੋ ਲੱਕੜਾਂ ਪਾੜਦੇ ਹਾਂ ਜੀ, ਦੇਖੋ ਜੀ ਆਪਾਂ ਹੁਣ ਲੱਕੜਾਂ ਪਾੜਦੇ ਹਾਂ ਧੂਈ ਵਾਸਤੇ, 2-4 ਫੁਲਕਾਰਾਂ ਜਾਂ ਕੱਟਣ ਕੱਢ ਲਏ। ਹਾਂਜੀ ਪਾਸ ਹੋ ਗਿਆ ਵੀ, ਪਾਸ ਹੋ ਗਿਆ, ਚਲੋ ਛੋਟੀਆਂ ਛੋਟੀਆਂ ਕਰਿਓ। ਛੋਟੀਆਂ ਛੋਟੀਆਂ ਕਰ ਲਓ, ਹਾਂਜੀ ਤੁਸੀਂ ਪਾੜ ਦਿਓ ਲੱਕੜਾਂ ਕਰੇ, ਆਪਾਂ ਤਾਂ ਪਾੜਨੀਆਂ ਪੈਂਦੀਆਂ ਲੱਕੜਾਂ ਕਰੇ ਆਪਾਂ ਨੂੰ ਤਾਂ। ਚਲ ਆਹ ਦੇਖੋ ਜੀ ਅਸੀਂ ਧੂਣੀ ਪਾ ਰਹੇ ਆ, ਆਹ ਦੇਖੋ ਜੀ ਧੂਣੀ ਨਹੀਂ ਹੁੰਦੀ, ਧੂਣੀ ਹੁੰਦੀ ਹੈ, ਮੈਨੂੰ ਧੂਣੀ ਕਹਿਣਾ ਆਉਂਦਾ ਫਿਰ, ਧੂਣੀ ਧੂਣੀ ਤਾਂ ਸਾਧ ਦੀ ਹੁੰਦੀ ਹੈ, ਧੂਣਾ ਹੁੰਦਾ ਤਾਂ ਧੂਣੀ ਹੁੰਦੀ ਹੈ, ਧੂਣੀ ਹੁੰਦੀ ਹੈ। ਆਹ ਕਮੈਂਟ ਕਰਕੇ ਦੱਸੋ ਜੀ ਆਹ ਧੂਣੀ ਹੁੰਦੀ ਹੈ ਕਿ ਧੂਣੀ ਹੁੰਦੀ ਹੈ, ਦੱਸੋ ਧੂਣੀ ਹੁੰਦੀ ਹੈ ਬਈ, ਧੂਣੀ ਦੱਸੋ ਦੱਸੋ, ਆਹ ਜੋ ਧੂੰਆਂ ਆਈ ਜਾਂਦਾ ਧੂਈ ਹੁੰਦੀ ਹੈ। ਮੇਰੀ ਗੱਲ ਸੁਣੋ, ਹਾਂਜੀ ਤੁਸੀਂ ਆਉਂਦੇ ਜਾਂਦੇ ਨੂੰ ਚਾਹ ਦਾ ਪੁੱਛਦੇ ਰਹਿੰਦੇ ਹੋ, ਹਾਂਜੀ ਫਿਰ ਲਾ ਹੀ ਦਿੰਦੇ ਹੋਵੋਗੇ ਕੋਈ 4-5 ਕਿਲੋ ਦੁੱਧ ਹੱਥ ਨੂੰ, ਹਾਂ ਹਾਂ ਲਾ ਦੇਈਦਾ, ਪੁੱਛ ਪੁੱਛ ਕੇ ਲਾ ਦੇਈਦਾ ਇੰਨਾ ਦੁੱਧ ਆਪਾਂ। ਲਓ ਜੀ ਹੁਣ ਤੁਸੀਂ ਗੱਲਬਾਤ ਕਰੋ, ਹਾਂਜੀ ਇੱਥੇ ਰੱਖ। ਹਾਂਜੀ ਦੋਸਤੋ ਕਿਵੇਂ ਹੋ, ਅਤੇ ਧੂਈ ਆਪਣੀ ਚੱਲ ਗਈ ਹੈ ਜੀ, ਠੰਡ ਥੋੜ੍ਹੀ ਜਿਹੀ ਘਟੀ ਆ। ਅਤੇ ਮੈਂ ਤੁਹਾਨੂੰ ਦੱਸਦਾ ਇਹ ਜਿਹੜੀ ਇਹ ਮੈਨੂੰ ਬਹੁਤ ਬਲੈਕਮੇਲ ਕਰਦੀ ਆ, ਠੀਕ ਹੈ, ਜਦੋਂ ਮੈਨੂੰ ਕਹਿੰਦਾ ਵੀਡੀਓ ਬਣਾਉਣਾ ਤਾਂ ਫਿਰ ਕਹੂ ਪਹਿਲਾਂ ਚਾਹ ਬਣਾ, ਠੀਕ ਹੈ, ਅਤੇ ਉਹ ਸੱਚੀ ਨਹੀਂ ਨਹੀਂ ਰੋਟੀ ਤਾਂ ਨਹੀਂ, ਜਦੋਂ ਮੈਨੂੰ ਕਹਿੰਦਾ ਨਾ ਵੀਡੀਓ ਬਣਾਉਣੇ ਆਪਾਂ, ਆ ਜਾ ਕਹੂ ਪਹਿਲਾਂ ਚਾਹ ਬਣਾ ਕੇ ਪਿਆ ਫਿਰ ਵੀਡੀਓ ਬਣਾਉਂਗੀ, ਦੇਖ ਲਓ ਮੈਨੂੰ ਬਹੁਤ ਮੁਸ਼ਕਿਲਾਂ ਨਾਲ ਵੀਡੀਓ ਬਣਾਉਣੀ ਪੈਂਦੀ ਹੈ। ਧੂੰਆਂ ਪੈ ਰਿਹਾ, ਆਹ ਦੇਖੋ ਜੀ
हाँ जी दोस्तों तुहानू किदां लग्या साडा अज्ज दा ब्लॉग कमेंट लाइक ते शेयर करके जरूर दसो ते सानू इंस्टा ते भी फॉलो करो। ਨੰਨੇ ਕਹਿੰਦਾ ਸਾਨੂੰ ਇੰਸਟਾਗ੍ਰਾਮ ਤੇ ਫੋਲੋ ਕਰੋ ਸਾਨੂੰ ਇੰਸਟਾਗ੍ਰਾਮ ਤੇ ਫੋਲੋ ਕਰੋ ਉੱਚੀ ਉੱਚੀ ਥੋੜਾ ਜਿਹਾ ਕਹਿ ਸਾਨੂੰ ਇੰਸਟਾਗ੍ਰਾਮ ਤੇ ਫੋਲੋ ਕਰੋ ਚਲ ਸਾਨੂੰ ਇੰਸਟਾਗ੍ਰਾਮ ਫੋਲੋ ਕਰੋ।